ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਜਿਹੇ ਸਮੇਂ ਦੇ ਵਿੱਚ ਮੈਂ ਤਾਂ ਬੇਨਤੀ ਕੀਤੀ ਸੀ ਕਿ ਸਮਾਂ ਵਧੇਰੇ ਹੋ ਗਿਆ ਤਾਂ ਕੋਈ ਗੱਲ ਨਹੀਂ, ਆਪਾਂ ਬਾਅਦ ਵਿੱਚ ਸਮਾਂ ਲਾ ਲਵਾਂਗੇ। ਤਾਂ ਮੈਂ ਦੋ ਗੱਲਾਂ ਕੇਵਲ ਸੀਮਤ ਜਿਹੇ ਸਮੇਂ ਦੇ ਵਿੱਚ ਸਾਂਝੀਆਂ ਕਰਨੀਆਂ ਨੇ। ਮੈਂ ਅਲੀ ਮੁਜਵੀਰੀ ਸਾਹਿਬ ਦੀ ਇੱਕ ਕੋਟੇਸ਼ਨ ਪੜ੍ਹੀ ਸੀ ਕੁਛ ਫੁੱਲ ਮਹਿਜੂਬ ਦੇ ਵਿੱਚੋਂ। ਉਹਨਾਂ ਨੇ ਇੱਕ ਗੱਲ ਲਿਖੀ, ਕਹਿੰਦੇ ਵੀ ਬਾਦਸ਼ਾਹ ਦੇ ਹੱਥ ਤੋਂ ਬਾਜ ਉੱਡ ਕੇ ਇੱਕ ਜਾਹਲ ਬੁੱਢੜੀ ਦੇ ਮੋਢੇ ਦੇ ਉੱਤੇ ਬਹਿ ਗਿਆ ਅਤੇ ਉਸ ਬਾਜ ਦੇ ਉਹਨੇ ਖੰਭ ਨੋਚ ਦਿੱਤੇ ਜਿਹੜਾ ਅਸਮਾਨਾਂ ਦੇ ਵਿੱਚ ਉੱਡਦਾ ਸੀ। ਇਹ ਗੱਲ ਉਹਨਾਂ ਨੇ ਕੁਰਾਨ ਦੀ ਵਿਆਖਿਆ ਬਾਰੇ ਕੀਤੀ ਹੈ। ਕਹਿੰਦੇ ਵੀ ਖੁਦਾਈ ਇਲਹਾਮ ਨੂੰ ਜਾਨੀ ਕਿ ਪਾਕ ਕੁਰਾਨ ਦੀ ਸਿੱਖਿਆ ਨੂੰ ਅਤੇ ਇਲਮ ਨੂੰ ਜਾਹਲ ਲੋਕਾਂ ਨੇ ਜਿਨ੍ਹਾਂ ਦੇ ਕੰਟਰੋਲ 'ਚ ਆਇਆ ਉਹਨਾਂ ਨੇ ਉਹਦੇ ਖੰਭ ਲੋਚੇ ਔਰ ਉਹਦੇ ਨਾਲ ਧੱਕਾ ਕੀਤਾ। ਮੈਨੂੰ ਬੜੀ ਚੰਗੀ ਲੱਗੀ, ਮੈਂ ਉਹਦੇ ਉੱਤੇ ਇੱਕ ਰੁਬਾਈ ਵੀ ਲਿਖੀ ਸੀ ਜਿਹੜੀ ਮੈਂ ਫੇਸਬੁੱਕ 'ਤੇ ਪੋਸਟ ਕੀਤੀ ਸੀ। ਬਾਦਸ਼ਾਹ ਦੇ ਹੱਥੋਂ ਉੱਡਿਆ ਸ਼ੋਭਾ ਜਿਸ ਦੀ ਭਾਰੀ, ਸ਼ਾਹੀ ਬਾਜ ਭਵੇ ਅਸਮਾਨੀ। ਵੀ ਉਹ ਅਸਮਾਨ ਦੇ ਵਿੱਚ ਉੱਡਦਾ, ਸ਼ੋਭਾ ਜਿਸ ਦੀ ਭਾਰੀ, ਸ਼ਾਹੀ ਬਾਜ ਭਵੇ ਅਸਮਾਨੀ, ਤੱਕੇ ਖਲਕਤ ਸਾਰੀ। ਬਹਿ ਗਿਆ ਬਾਜ ਜਾਹਲ ਬੁੱਢੜੀ ਕੰਧੇ, ਖੰਭ ਉਸ ਸੋਚੇ ਸਾਰੇ, ਇਲਮ ਪੈਗੰਬਰੀ ਧੱਕਾ ਹੋਇਆ, ਹੋਈ ਅਮਲਾਂ ਬਾਜ ਖੁਆਰੇ। ਕਿਸੇ ਵੀ ਪੈਗੰਬਰ ਦਾ ਦਿੱਤਾ ਹੋਇਆ ਇਲਮ ਜਦੋਂ ਅਮਲ ਦਾ ਹਿੱਸਾ ਨਹੀਂ ਬਣਦਾ ਤਾਂ ਉਹਦੇ ਬਾਰੇ ਜਿੰਨੀਆਂ ਮਰਜ਼ੀ ਆਪਾਂ ਇਹ ਚੁਣੌਤੀਆਂ ਦੀ ਗੱਲ ਕਰਦੇ ਹਾਂ। ਮੈਂ ਸੋਚਦਾ ਸੀ ਅੱਜ ਸਾਰਾ, ਕਿਉਂ ਵੈਸੇ ਹੀ ਬੁਲਾਰੇ ਸੁਣਦੇ ਬਹੁਤ ਘੱਟ ਹੁੰਦੇ ਨੇ, ਤਾਂ ਉਹਦੇ ਵਿੱਚ ਜਿੰਨੀਆਂ ਪ੍ਰੋਬਲਮ ਆਪਾਂ ਡਿਸਕਸ ਕੀਤੀਆਂ ਨੇ, ਮੈਂ ਸੋਚ ਰਿਹਾ ਸੀ ਸਧਾਰਨ ਬੰਦੇ ਦਾ ਦਿਮਾਗ ਤੇ ਫਟ ਜਾਂਦਾ ਵੀ ਇੰਨਾ ਸਿਆਪਾ ਤਕੜਾ। ਇਹ ਗੁਰੂ ਗ੍ਰੰਥ ਸਾਹਿਬ ਤੱਕ ਜਿਹੜੀ ਗੱਲ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਕਹੀ, ਮੈਂ ਉੱਥੋਂ ਤੱਕ ਕਿਵੇਂ ਪਹੁੰਚੂ ਵੀ ਇੰਨੀਆਂ ਲੰਮੀਆਂ ਜਿਹੜੀਆਂ, ਇੰਨੇ ਲੰਬਾ ਚੌੜੀ ਜਿਹੜੀ ਪ੍ਰੋਬਲਮ ਆ। ਪਰ ਨਾਲ ਹੀ ਮੇਰੇ ਮਨ ਦੇ ਵਿੱਚ ਇੱਕ ਹੋਰ ਗੁਰੂ ਗ੍ਰੰਥ ਸਾਹਿਬ ਜੀ ਦਾ ਖਿਆਲ ਆਉਂਦਾ ਸੀ, ਮੈਂ ਤੁਹਾਡੇ ਨਾਲ ਸਾਂਝਾ ਕਰ ਲਵਾਂ। ਦੋ ਵਾਕ ਨੇ ਗੁਰੂ ਗ੍ਰੰਥ ਸਾਹਿਬ ਦੇ। ਇੱਕ ਸ਼ਬਦ ਵਿੱਚ ਮਹਾਰਾਜ ਕਹਿੰਦੇ ਨੇ, ਆਸ ਪਾਸ ਦਿਖਿਆ ਕਿ ਕੁੰਡਾ, ਬੀਚ ਅੰਮ੍ਰਿਤ ਹੈ ਭਾਈ ਦੇ। ਇੱਕ ਆ ਭਗਤ ਸਾਹਿਬਾਨ ਦੀ, ਉਹ ਕਹਿੰਦੇ ਨੇ ਵੀ ਜਿਹੜਾ ਮੈਂ ਲਾਗਰ ਵਿਹਰੇ ਹੈ ਭਯੰਗਾ, ਦੇਖ ਅੰਮ੍ਰਿਤ ਬਸ ਹੈ ਇੱਕ ਸੰਗਾ। ਕਈ ਵਾਰ ਨਾ ਜਿਸ ਫੀਲਡ 'ਚ ਅਸੀਂ ਵਿਚਰਦੇ ਹਾਂ ਇਹਦੇ 'ਚ ਹੁਣ ਕਈ ਵਾਰ ਤਾਂ ਹੁੰਦਾ ਨਾ, ਹਰ ਜਿਹਨੂੰ ਕਿਤੇ ਗੁੱਸਾ ਨਾ ਆਵੇ ਉਹਨੂੰ ਫਿਰ ਪ੍ਰਚਾਰਕ ਲੱਭ ਜਾਂਦਾ, ਵਿਦਵਾਨ ਵੀ, ਗੁਰਦੁਆਰਿਆਂ ਦੇ ਪ੍ਰਬੰਧਕ ਵੀ, ਜਿਹਨੇ ਲੈਕਚਰ ਕਰਨਾ ਹੋਵੇ ਉਹ ਕਹੂਗਾ ਕਥਾਕਾਰ ਇਵੇਂ ਨਹੀਂ ਕਰਦੇ, ਪ੍ਰਚਾਰ ਕਿਵੇਂ ਨਹੀਂ ਕਰਦੇ। ਉਹ ਪ੍ਰਚਾਰਕ ਕੋਲ ਵੀ ਤੁਹਾਡੇ ਵਾਂਗ ਇੱਕੋ ਹੀ ਸਿਰ ਹੁੰਦਾ, ਦੋ ਨਹੀਂ ਹੁੰਦੇ। ਇਸ ਵਾਸਤੇ ਮੈਂ ਬੇਨਤੀ ਕਰਦਾ ਵੀ ਜਿਹੜੇ ਇਸ ਰਾਹ 'ਤੇ ਤੁਰਦੇ ਆ ਨਾ, ਸਾਨੂੰ ਪਤਾ ਉੜੋ ਉਹ ਜਿਹੜੇ ਅਸੀਂ ਕਹਿੰਦੇ ਜਾਂ ਕੁਆਰੀ ਤਾਂ ਚਾਓ, ਵਿਵਾਹੀ ਤਾਂ ਮਾਮਲੇ, ਫਿਰ ਵੀ ਅਸੀਂ ਜੀ ਰਹੇ ਹਾਂ। ਜੀਵਨ ਸਾਡਾ ਦਿਲ ਧੜਕ ਰਿਹਾ, ਬ੍ਰੇਨ ਕੰਮ ਕਰ ਰਿਹਾ, ਸਰੀਰ ਜਿਹੜਾ ਸਾਡਾ, ਪਰ ਹੈ ਮੌਤ ਦੇ ਘੇਰੇ 'ਚ। ਮੌਤ ਵੀ ਇਹਦੇ ਅੰਦਰ ਹੀ ਆਲੇ ਦੁਆਲੇ ਇਰਦ ਗਿਰਦ ਚਾਰ ਸਵੇਰੇ ਬੈਠੀ ਆ। ਮੌਤ ਦੇ ਵਿੱਚ ਅਸੀਂ ਜੀਵਨ ਜੀ ਰਹੇ ਹਾਂ ਔਰ ਜ਼ਹਿਰ ਦੇ ਵਿੱਚ ਅੰਮ੍ਰਿਤ ਟਿਕਾਇਆ ਹੋਇਆ, ਇਹ ਗੁਰੂ ਗ੍ਰੰਥ ਸਾਹਿਬ ਨੇ ਵਾਰ ਵਾਰ ਕਿਹਾ। ਇਸ ਵਾਸਤੇ ਮੈਂ ਜੋ ਸਮਝਦਾ ਵੀ ਚੁਣੌਤੀ ਕੋਈ ਵੀ ਆਪਣੇ ਆਪ ਵਿੱਚ ਜਿਹੋ ਜਿਹੀ ਵੀ ਹੁੰਦੀ ਆ ਉਹੋ ਜਿਹੀ ਹੈ, ਉਹਦੇ ਲੈਵਲ ਹੋ ਸਕਦੇ ਆ, ਪਰ ਸਭ ਤੋਂ ਵੱਡੀ ਮੁਸ਼ਕਲ ਆ ਵੀ ਅਸੀਂ ਉਹਨੂੰ ਹੈਂਡਲ ਕਿਵੇਂ ਕਰਦੇ ਹਾਂ। ਘਰ ਵਿੱਚ ਝਗੜਾ ਹੋ ਜਾਵੇ ਤਾਂ ਜਿਹੜਾ ਮੂਰਖ ਆ ਉਹਨੂੰ ਹੈਂਡਲ ਨਾ ਕਰਨਾ ਹੋਵੇ ਤਾਂ ਉਹ ਅਦਾਲਤ ਤੱਕ ਚਲਿਆ ਜਾਂਦਾ। ਇਸੇ ਤਰ੍ਹਾਂ ਜਿਹੜੇ ਕੌਮੀ ਮਸਲੇ ਨੇ, ਮਸਲੇ ਤਾਂ ਇਹ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਚੱਲਦੇ ਆ ਰਹੇ ਨੇ। ਅਸੀਂ ਕਹਿੰਦੇ ਹਾਂ ਸ਼੍ਰੋਮਣੀ ਕਮੇਟੀ ਆਜ਼ਾਦ ਕਰੋ, ਫਲਾਨਾ ਕਰੋ। ਮੈਨੂੰ ਚੇਤਾ ਨਿਊਯਾਰਕ 'ਚ ਮੈਨੂੰ ਇੱਕ ਸੱਜਣ ਕਹਿੰਦਾ ਗੁਰਦੁਆਰੇ, ਕਹਿੰਦਾ ਤੁਹਾਨੂੰ ਨਾ ਤਕੜੇ ਹੋ ਕੇ ਸ਼੍ਰੋਮਣੀ ਕਮੇਟੀ ਆਜ਼ਾਦ ਕਰਾਉਣੀ ਚਾਹੀਦੀ ਹੈ। ਮੈਂ ਕਿਹਾ ਜੇ ਤੁਹਾਨੂੰ ਤਕੜੇ ਹੋ ਕੇ ਨਿਊਯਾਰਕ ਦੇ ਗੁਰਦੁਆਰੇ ਆਜ਼ਾਦ ਕਰਾਉਣੇ ਚਾਹੀਦੇ ਆ। ਕਹਿੰਦਾ ਵੀ ਇਹਦਾ ਕੀ ਮਤਲਬ? ਮੈਂ ਕਿਹਾ ਜੀ ਪੱਗ ਤੇ ਰੱਸੀ ਤਾਂ ਇੱਥੇ ਬੰਨ ਕੇ ਜਾਣੀ ਪੈਂਦੀ, ਤੁਸੀਂ ਪੰਜਾਬ ਦੀ ਗੱਲ ਕਰਦੇ ਹੋ। ਹੁਣ ਇਹ ਜਿਹੜੀ ਪ੍ਰੋਬਲਮ, ਇਹਨੂੰ ਸਮਝੋ ਤੁਸੀਂ। ਅਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਰਹੇ ਹਾਂ,
अकाल तख्त की गल कर रहे हैं। वैसे मेरा टॉपिक सिख रहत मर्यादा से पर थोड़ा लंबा चक्कर आया इस करके मैं उन्होंने शुरू नहीं किया। उन्होंने कोल सिस्टम वो तुहानू सिस्टम नाल मार रहे हैं, उन्होंने कोल रिप्लेसमेंट की ताकत आ वो तुहानू रिप्लेस कर रहे हैं। तुसी सिस्टम नू गल्लां नाल नहीं सिस्टम नाल ही मात दे सकते हो। असीं आम कहिंदे हुण तुसीं वेखो ना अकाल तख्त साहब का जिहड़ा मुख सेवादार जो इत्थे आ जावे ਤੁਸੀਂ ਬਲੀਵ ਕਰੋਗੇ ਉਹ ਤੁਹਾਡੇ ਨਾਲ 100% ਐਗਰੀ ਹੋ ਕੇ ਜਾਓ, ਪਰ ਕਰੋ ਉਹ ਜੀ ਜੋ ਨਾ ਮਿੱਥਿਆ ਹੋਇਆ। ਪਤਾ ਕਿਉਂ? ਉਹਦੇ ਕੋਲ ਆਪਸ਼ਨ ਕੋਈ ਨਹੀਂ, ਉਹ ਤੁਹਾਡੇ ਪਾਲੇ 'ਚ ਆ ਸਕਦਾ ਪਰ ਉਹਨੂੰ ਦੀਦਾ ਵੀ ਇਹ ਤਾਂ ਆਪ ਰੋੜਦੇ ਫਿਰਦੇ ਇਹ ਮੈਨੂੰ ਕੀ ਸਾਂਭਣਗੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਿੱਥੇ ਵਿਜ਼ਨ ਦਿੱਤਾ ਨਾ ਉਹ ਉੱਥੇ ਨਾਲ ਦੀ ਨਾਲ ਆਪਾਂ ਗੱਲ ਕੀਤੀ ਗੁਰੂ ਨਾਨਕ ਸਾਹਿਬ ਦੇ ਵਿਜ਼ਨ ਦੀ, ਬਹੁਤ ਸੋਹਣੀਆਂ ਵਿਦਵਾਨਾਂ ਨੇ ਵਿਚਾਰਾਂ ਦਿੱਤੀਆਂ। ਸਿਸਟਮ ਕ੍ਰੀਏਟ ਕਰਤਾ, ਜਿਹਨੂੰ ਪਤਾ ਸੀ ਮਹਾਰਾਜ ਮੈਂ ਮੰਦਰ ਨਹੀਂ ਜਾ ਸਕਦਾ ਮੈਨੂੰ ਤਾਂ ਉੱਥੇ ਵੜਨ ਨਹੀਂ ਦਿੰਦੇ, ਗੁਰੂ ਸਾਹਿਬ ਨੇ ਆਖਿਆ ਤੂੰ ਸਾਡੀ ਧਰਮਸ਼ਾਲ 'ਚ ਆ। ਉਹਦੇ ਕੋਲ ਵਿਜ਼ਨ ਸੀ, ਉਹ ਮੋੜਾ ਖਾ ਗਿਆ। ਅੱਜ ਸਾਡੇ ਕੋਲ ਵਿਜ਼ਨ ਨਹੀਂ ਔਰ ਉਹਨੂੰ ਅਸੀਂ ਇੰਪਲੀਮੈਂਟ ਨਹੀਂ ਕਰਦੇ। ਪ੍ਰੋਬਲਮ ਸਾਡੀ ਇਹ ਆ, ਮਾਫ਼ ਕਰਿਓ, ਬਾਹਰ ਬੈਠੇ ਹੋਏ ਸਿੱਖ ਜਿੰਨੇ ਨੇ ਨਾ ਬਹੁਤਿਆਂ ਨੂੰ ਅਸੀਂ ਜਾਣਦੇ ਹਾਂ ਮਿਲਦੇ ਹਾਂ, ਉਹ ਕਹਿੰਦੇ ਵੀ ਅਸੀਂ ਨਾ ਤੁਹਾਡੀ ਕਥਾ ਸੁਣਨ ਤੋਂ ਪਹਿਲਾਂ ਜਾਂ ਬਾਣੀ ਪੜ੍ਹਨ ਤੋਂ ਪਹਿਲਾਂ ਸਾਹਿਬ ਸਿੰਘ ਦਾ ਟੀਕਾ ਪੜ੍ਹਨ ਤੋਂ ਪਹਿਲਾਂ ਅਸੀਂ ਤਾਂ ਫਲਾਣੇ ਸਾਧਾਂ ਦੇ ਚੇਲੇ ਹੁੰਦੇ ਸੀ। ਹੁਣ ਉਹਨਾਂ ਨੂੰ ਆਖੀਏ ਨਾ ਵੀ $2 ਹੈ ਕੰਮ ਲਈ ਕੱਢ ਲਓ, ਉਹ ਕਹਿੰਦੇ ਨਹੀਂ ਨਹੀਂ ਉਹ ਲੋੜ ਤੋਂ ਵੱਧ ਜਾਗਰੂਕ ਹੋ ਗਏ ਉਹਨਾਂ ਨੇ। ਹੁਣ ਉਹ ਲੁੱਟ ਕੇ ਤਾਂ ਉਹਨਾਂ ਨੂੰ ਸਾਧ ਲੈ ਗਏ ਤੇ ਉਹ ਸਾਨੂੰ $1 ਦੇ ਕੇ ਵੀ ਮਿਹਣਾ ਜਿਹਾ ਦਿੰਦੇ ਆ। ਉਹ ਸਾਨੂੰ ਕਈ ਵਾਰ ਲੱਗਦਾ ਵੀ ਉੱਥੇ ਹੀ ਚੰਗੇ ਸੀ ਵੀ ਲਟਾ ਉਹਨਾਂ ਨੂੰ ਲਿਆ ਸਾਰਾ ਕੋਈ ਤੇ ਉਹ ਤੁਹਾਨੂੰ ਨਿਕਲ ਗਏ ਅਸੀਂ ਕਾਬੂ ਆ ਗਏ। ਵੀ ਪ੍ਰਚਾਰਕ ਜਿਹੜੇ ਆ ਵੀ ਇਹ ਵੀ ਐਂ ਕਰਦੇ ਜੀ, ਪ੍ਰਚਾਰਕ ਐਂ ਕਰਦੇ ਆ। ਹੁਣ ਇਹ ਜਿਹੜੀਆਂ ਚੀਜ਼ਾਂ ਨੇ ਮੈਂ ਬੇਨਤੀ ਇਹ ਕਰਦਾ ਵੀ ਜਿਹੜੇ ਪ੍ਰਚਾਰਕ ਵਿਦਵਾਨ ਲਿਖਾਰੀ ਸਕਾਲਰ ਜੋ ਕੁਝ ਵੀ ਆ ਇਹਨਾਂ ਨੂੰ ਸਾਂਭਣਾ ਉਹਨਾਂ ਸੰਗਤਾਂ ਦਾ ਫਰਜ਼ ਹੁੰਦਾ ਜਿਹੜੀਆਂ ਜਾਣਦੀਆਂ। ਤੁਸੀਂ ਮਨਸੂਰ ਦੀ ਅਤੇ ਉਹ ਸਿਵਲੀ ਦੇ ਫੁੱਲ ਵਾਲੀ ਸਾਖੀ 'ਤੇ ਪੜ੍ਹੀ ਆ ਇਤਿਹਾਸ ਵਿੱਚੋਂ ਵੀ ਉਹਨੇ ਕਿਸੇ ਦੇ ਪੱਥਰਾਂ ਦੀ ਵੀ ਪੀੜ ਮਹਿਸੂਸ ਨਹੀਂ ਸੀ ਕੀਤੀ, ਉਹਨੇ ਸਿਵਲੀ ਦੇ ਫੁੱਲ ਦੀ ਪੀੜ ਮਹਿਸੂਸ ਕਰ ਲਈ। ਉਹਨੇ ਕਿਹਾ ਵੀ ਤੂੰ ਤਾਂ ਜਾਣਦਾ ਹਾਂ ਨਾ ਮੈਂ ਸਹੀ ਹਾਂ, ਇਸ ਕਰਕੇ ਤੇਰੀ ਪੀੜ ਮੈਨੂੰ ਸਭ ਤੋਂ ਵੱਧ ਆ। ਇਸ ਵੇਲੇ ਮੈਂ ਸਮਝਦਾ ਵੀ ਜਿਹੜੇ ਬੰਦੇ ਉਸ ਪਾਲੇ 'ਚ ਖੜ੍ਹੇ ਨੇ ਜਾਂ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਜਾਂ ਜਿਹੜੇ ਸ਼ਰਾਰਤ ਕਰ ਰਿਹਾ ਉਹ ਤਾਂ ਲੱਗੇ ਹੋਏ ਆ। ਸਵਾਲ ਇਹ ਆ ਵੀ ਅਸੀਂ ਕੀ ਕਰਨਾ, ਅਸੀਂ ਉਹਦੇ ਲਈ ਕੋਈ ਪਲੇਟਫਾਰਮ ਜਿਹੜੇ ਆ ਉਹ ਤਿਆਰ ਕਰੀਏ। ਜਿਵੇਂ ਮੀਡੀਆ ਹੁਣ ਥਾਂ ਥਾਂ 'ਤੇ ਮੈਂ ਇੱਕ ਵਿਚਾਰ ਜ਼ਰੂਰ ਕਹਿਣਾ ਚਾਹੁੰਦਾ, ਅਸੀਂ ਕਹਿੰਦੇ ਦੁਸ਼ਮਣ ਦੀ ਪਛਾਣ ਕਰੋ, ਦੁਸ਼ਮਣ ਨੇ ਕੋਈ ਟੈਗ ਨਹੀਂ ਲਾਇਆ ਹੋਇਆ। ਇਹ ਨਾ ਹੋਵੇ ਵੀ ਅਸੀਂ ਇੱਕ ਜਨ ਸਧਾਰਨ ਬਾਹਮਣ ਦੇ ਗੱਲ ਪੈ ਜਾਈਏ ਅਤੇ ਸਾਡੇ ਆਪਣੇ ਬਾਹਮਣ ਜਿਹੜੇ ਖਤਰਨਾਕ ਬੈਠੇ ਆ ਹੁਣ ਅਸੀਂ ਉਹਨਾਂ ਨੂੰ ਕਹਿ ਰਹੇ ਕਿ ਉਹ ਸਾਨੂੰ ਹਿੰਦੂ ਬਣਾਉਣਾ ਚਾਹੁੰਦੇ ਆ। ਦੱਸੋ ਜਿਹੜੇ ਅਸੀਂ ਗਾਤਰੇ ਪਾ ਕੇ ਕਹਿ ਰਹੇ ਹਾਂ ਵੀ ਜਿਹੜੇ ਸਿੱਖ ਲਾਲ ਕੁਛ ਦੀ ਔਲਾਦ ਉਹਨਾਂ ਦਾ ਕੀ ਕਰੋਗੇ? ਇਸ ਵਾਸਤੇ ਮੇਰੀ ਬੇਨਤੀ ਆ ਇਸ ਚੀਜ਼ 'ਚ ਭਾਵੇਂ ਕੋਈ ਧੜਾ ਕੋਈ ਜਥਾ ਕੋਈ ਸੰਸਥਾ ਰਗੜੀ ਜਾਂਦੀ ਹੈ ਅਤੇ ਰਗੜੀ ਜਾਣ ਦਿਓ। ਇਹ ਵੇਖੋ ਤੁਸੀਂ ਸੰਸਥਾ ਨੂੰ ਬਚਾਉਣ ਲੱਗੇ ਹੋ, ਤੁਸੀਂ ਇਹ ਵੇਖੋ ਕਿ ਤੁਹਾਨੂੰ ਹਿੰਦੂ ਕੌਣ ਬਣਾ ਰਿਹਾ? ਇਹ ਜਿਹੜੀ ਚੀਜ਼ ਆ ਜਿੰਨਾ ਚਿਰ ਅਸੀਂ ਇਹ ਕਹਿੰਦੇ ਇਹ ਜੀ ਫਲਾਂ, ਅੱਜ ਅਸੀਂ ਕੀ ਕਰ ਰਹੇ ਹਾਂ ਵੀ ਅਸੀਂ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਨੂੰ ਪੰਥ ਉੱਤੇ ਜ਼ਬਰਦਸਤੀ ਲੱਦ ਰਹੇ ਹਾਂ। ਪੰਥ ਦੀ ਜਾਨ ਨਿਕਲੀ ਪਈ ਹੈ ਸ਼ਖਸੀਅਤਾਂ ਦਾ ਭਾਰ ਚੁੱਕ ਚੁੱਕ ਕੇ, ਔਰ ਉਹਦੇ 'ਤੇ ਤੁਸੀਂ ਕਿੰਨਾ ਕੁ ਭਾਰ ਲੱਦੋਗੇ ਕਿੰਨਾ ਕੁ ਭਾਰ ਲੱਦੋਗੇ? ਅਸੀਂ ਕਹਿੰਦੇ ਜੀ ਫਲਾਨਾ ਚਾਹ ਨਹੀਂ ਪੀਂਦਾ, ਚਲੋ ਪੰਥ ਨੂੰ ਆਰਡਰ ਕਰੋ ਚਾਹ ਨਾ ਪੀਆ ਕਰਨ। ਹੁਣ ਇਹ ਜਿਹੜੀਆਂ ਚੀਜ਼ਾਂ ਨੇ ਦੋ ਚੀਜ਼ਾਂ ਦਾ ਆਪਾਂ ਖਿਆਲ ਰੱਖੀਏ, ਇਹ ਨਾ ਹੋਵੇ ਸਾਧਾਂ ਦੇ ਚੁੰਗਲ 'ਚੋਂ ਨਿਕਲਦੇ ਨਿਕਲਦੇ ਆਪਾਂ ਵਿਦਵਾਨਾਂ ਦੀ ਘੁੰਮਣ ਘੇਰੀ 'ਚ ਫਸ ਜਾਈਏ। ਇਹ ਵੀ ਧਿਆਨ ਰੱਖਿਓ ਵੀ ਆਪਾਂ ਡੇਰਿਆਂ 'ਚੋਂ ਨਿਕਲਦੇ ਨਿਕਲਦੇ ਕਾਨਫਰੰਸਾਂ ਦੀ ਘੁੰਮਣ ਘੇਰੀ 'ਚ ਫਸ ਜਾਈਏ। ਇਹ ਵੀ ਹਾਂ ਇਹ ਵੀ ਇੱਕ ਨਵਾਂ ਜਿਹੜਾ ਸਿਸਟਮ ਕ੍ਰੀਏਟ ਹੋ ਜਾਣਾ, ਇਹਦੇ 'ਚੋਂ ਆਪਾਂ ਮੱਖਣ ਕੱਢੀਏ। ਉਹ ਤਾਂ ਨਿਕਲ ਸਕਦਾ ਵੀ ਪਹਿਲੀ ਗੱਲ ਜਿੰਨੇ ਤੁਸੀਂ ਇੱਥੇ ਬੈਠੇ ਹੋ ਗੁਰਦੁਆਰਿਆਂ 'ਚ, ਮੈਂ ਵੀ ਜਾਂਦਾ ਤੁਸੀਂ ਵੀ ਜਾਂਦੇ ਹੋ, ਮੈਨੂੰ ਨਹੀਂ ਲੱਗਦਾ ਵੀ ਕੋਈ ਚਾਰ ਬੰਦੇ ਆ ਕੇ ਕਹਿਣ ਵੀ ਅੱਜ ਤੁਸੀਂ ਇਹ ਤਾਂ ਕਹਿ ਲੈਂਦੇ ਲੋਕ ਰੋਟੀ ਖਾਣ ਆਇਓ। ਇਹ ਕੋਈ ਨਹੀਂ ਆਉਂਦਾ ਵੀ ਅੱਜ ਅਸੀਂ ਅੱਧਾ ਘੰਟਾ ਰੱਖਿਆ ਤੁਸੀਂ ਸਾਡੇ ਪਰਿਵਾਰ 'ਚ ਬਹਿ ਕੇ ਆਪਾਂ ਬਾਣੀ ਦੀ ਗੱਲ ਕਰਨੀ। ਤੁਸੀਂ ਚਾਹੁੰਦੇ ਹੀ ਨਹੀਂ, ਤੁਸੀਂ ਚਾਹੁੰਦੇ ਹੋ ਮਾਫ਼ ਕਰਿਓ ਵੀ ਪ੍ਰਚਾਰਕ ਬਲੀ ਲੈ ਦੇ ਦੇਵੇ ਆਪਦੀ ਅਤੇ ਅਸੀਂ ਪਿੱਛੇ ਬਾਅਦ 'ਚ ਆਖਾਂਗੇ ਵੇਖਿਆ ਕਿੰਨਾ ਧੱਕਾ ਕਰਦੀ ਆ ਸਰਕਾਰ ਸਾਡੇ ਨਾਲ। ਤੁਸੀਂ ਕੋਸ਼ਿਸ਼ ਕਰੋ
ਤੁਸੀਂ ਪ੍ਰਚਾਰਕ ਜਿਹੜੇ ਹੈਗੇ ਉਹਨਾਂ ਦਾ ਫਾਇਦਾ ਲਓ, ਉਹਨਾਂ ਕੋਲੋਂ ਬਾਣੀ ਦੀ ਸੰਥਿਆ ਲਓ, ਉਹਨਾਂ ਕੋਲੋਂ ਬਾਣੀ ਦਾ ਪ੍ਰਚਾਰ ਘਰਾਂ 'ਚ ਬਹਿ ਕੇ ਬੱਚਿਆਂ ਨੂੰ ਉਹਨੂੰ ਤਿਆਰ ਕਰੋ, ਉਹਨਾਂ ਨੂੰ ਕੰਮ ਦਿਓ ਵੀ ਆਹ ਕੰਮ ਸਾਡੇ ਘਰ ਤੁਹਾਡੇ ਕਰਨ ਵਾਲੇ ਕਰੋ, ਇਹ ਬਹੁਤ ਜ਼ਰੂਰੀ ਚੀਜ਼ ਆ। ਦੂਜੀ, ਤੁਸੀਂ ਆਪ ਪਰਿਵਾਰ ਜਿੰਨੇ ਇੱਥੇ ਹੋ ਇਕੱਠੇ ਹੋਵੋ, ਹਫ਼ਤੇ 'ਚ ਇੱਕ ਦਿਨ ਰੱਖੋ, ਦੋ ਦਿਨ ਗੁਰਦੁਆਰੇ ਵਾਲਿਆਂ ਤੁਹਾਨੂੰ ਵੜ ਨਹੀਂ ਦੇਣਾ ਅਤੇ ਤੁਸੀਂ ਕੰਮ ਕਰਨਾ। ਔਰ ਇਹ ਉਹਦੇ ਲਈ ਤੁਸੀਂ 10-15-20 ਜਿੰਨੇ ਵੀ ਫੈਮਿਲੀ ਮੈਂਬਰ ਇਕੱਠੇ ਹੁੰਦੇ ਹੋ, ਉੱਥੇ ਪਾਣੀ ਦੀ ਵਿਚਾਰ, ਕੋਈ ਹਿਸਟਰੀ ਦੇ ਟੋਪਿਕ, ਬੜਾ ਕੁਝ ਅੱਜ ਕੱਲ੍ਹ ਜਿਹੜਾ ਅਸੀਂ ਖੁਦ ਵੀ ਕਰ ਸਕਦੇ ਹਾਂ। ਤੀਜਾ, ਬੱਚਿਆਂ ਦੇ ਕੈਂਪ, ਨੌਜਵਾਨਾਂ ਦੇ ਕੈਂਪ ਅਰੇਂਜ ਕਰੋ, ਸੰਸਥਾਵਾਂ ਬਣਾਓ। ਜੇ ਉਹ ਆਪਣੇ ਜਥੇਦਾਰ ਥਾਪ ਸਕਦੇ, ਅਸੀਂ ਵੀ ਥਾਪ ਸਕਦੇ ਹਾਂ। ਸਾਡੀਆਂ ਨਾਕਾਮੀਆਂ ਨੇ ਸਾਨੂੰ ਉਸ ਪਾਸੇ ਤੁਰਨ ਨਹੀਂ ਦਿੱਤਾ। ਅਸੀਂ ਇੱਕ ਵੀ ਐਸਾ, ਮਾਫ ਕਰਿਓ, ਕੁਝ ਉਂਗਲਾਂ 'ਤੇ ਗਿਣੇ ਜਾਣ ਵਾਲੀਆਂ ਸੰਸਥਾਵਾਂ ਨੇ, ਉਹਨਾਂ ਨਾਲ ਰਾਬਤਾ ਕਰਕੇ ਗੁਰਦੁਆਰਿਆਂ 'ਚ ਕੰਮ ਕਰਨਾ ਪੈਂਦਾ, ਉਹਨਾਂ 'ਚ ਰਾਬਤਾ ਕਰਕੇ। ਕਈ ਪ੍ਰਬੰਧਕਾਂ ਨੇ ਇੱਥੋਂ ਤੱਕ ਆਖਿਆ ਵੀ ਜਦੋਂ ਕੋਈ ਪ੍ਰਚਾਰਕ ਆਉਂਦਾ ਨਾ, ਤੁਹਾਡੇ ਬਹੁਤੇ ਜਾਗਰੂਕ ਗੁਰਦੁਆਰੇ ਉਦੋਂ ਵੜਦੇ ਆ, ਅੱਗੋਂ ਪਿੱਛੋਂ ਆਉਂਦੇ ਨਹੀਂ, ਸਾਨੂੰ ਇਕੱਲਿਆਂ ਛੱਡ ਜਾਂਦੇ, ਅਸੀਂ ਫਿਰ ਕਿੱਧਰ ਜਾਈਏ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਪ੍ਰੋਬਲਮ ਜਿਹੜੀ ਆ ਨਾ, ਇਕੱਲੀ ਉੱਪਰਲੇ ਸਿਸਟਮ ਦੀ ਨਹੀਂ, ਅਸੀਂ ਉਹਨੂੰ ਹੈਂਡਲ ਵੀ ਨਹੀਂ ਕਰ ਪਾ ਰਹੇ, ਸਮਾਂ ਨਹੀਂ ਦੇਣਾ ਚਾਹੁੰਦੇ, ਪੈਸਾ ਨਹੀਂ ਕੱਢਣਾ ਚਾਹੁੰਦੇ, ਖੁਦ ਇਨਵੋਲਵ ਨਹੀਂ ਹੋਣਾ ਚਾਹੁੰਦੇ। ਅਸੀਂ ਉਹਨਾਂ ਨੂੰ ਭੰਡ ਕੇ ਉਹਦੇ 'ਚ ਸਵਾਦ ਲੈਣਾ ਚਾਹੁੰਦੇ ਹਾਂ ਵੀ ਆਹ ਸਾਨੂੰ ਕੋਈ ਕਹਿ ਦੇ ਵੀ ਬੜੇ ਸਿਆਣੇ ਬੰਦੇ ਵੀ ਇੰਨਾ ਕੁਝ ਜਾਣਦੇ ਆ, ਉਹ ਨਹੀਂ ਤੇ ਮਤ ਕਹੋ ਉਹਨਾਂ ਨੂੰ ਵੀ ਉਹ ਗਲਤ ਆ, ਉਹ ਤਾਂ ਕਰ ਰਹੇ ਜੋ ਉਹਨਾਂ ਨੂੰ ਕਰਨਾ ਆਉਂਦਾ, ਜੋ ਉਹਨਾਂ ਦੇ ਹੱਥ 'ਚ ਤਾਕਤ ਆ। ਔਰ ਆਪਣੀਆਂ ਸੰਸਥਾਵਾਂ ਕ੍ਰੀਏਟ ਕਰੋ ਜਿੱਥੇ ਤੁਸੀਂ ਇਹ ਕੰਮ ਕਰ ਸਕੋ। ਜੇ ਸਾਡੇ ਕੋਲ ਇੱਕ ਗੁਰਦੁਆਰਾ ਵੀ ਨਹੀਂ ਜਿੱਥੇ ਅਸੀਂ ਨਾਨਕ ਸ਼ਾਹੀ ਕੈਲੰਡਰ ਮੁਤਾਬਕ ਸਾਰੇ ਦਿਨ ਮਨਾ ਸਕੀਏ, ਗੁਰੂ ਸਾਹਿਬ ਜੀ ਦੀ ਦਿੱਤੀ ਹੋਈ ਸਿਹਤ ਨੂੰ, ਮਰਿਆਦਾ ਨੂੰ, ਜੋ ਕੁਝ ਵੀ ਅਸੀਂ ਇੱਥੇ ਗੱਲਾਂ ਕਰ ਰਹੇ ਉਹਨੂੰ ਇੰਪਲੀਮੈਂਟ ਕਰ ਸਕੀਏ, ਅਤੇ ਉਹਨਾਂ ਨੂੰ ਤਾਂ ਇਹੋ ਜਿਹੀਆਂ ਆਪਾਂ ਜਿੰਨੇ ਉਹਨਾਂ ਨੂੰ ਕਹਿ ਦਈਏ ਵੀ ਆਹ ਕਰੋ ਜੀ ਆਹ ਕਰੋ, ਉਹਨਾਂ ਨੂੰ ਕਹਿੰਦੇ ਹੀ ਆ ਰਹੇ ਹਾਂ, ਆਪਾਂ ਉਹਨਾਂ 'ਤੇ ਪ੍ਰੈਸ਼ਰ ਵੀ ਬਣਾਓ ਪਰ ਆਪ ਵੀ ਉਹਨੂੰ ਇੰਪਲੀਮੈਂਟ ਕਰਨ ਦੀ ਆਪਾਂ ਕੋਸ਼ਿਸ਼ ਕਰੀਏ। ਮੈਨੂੰ ਪਤਾ ਇਹਦੇ 'ਤੇ ਜ਼ੋਰ ਵੀ ਲੱਗਣਾ, ਇਹਦੇ ਉੱਤੇ ਸਾਡਾ ਸਮਾਂ ਵੀ ਖਰਚ ਹੋਣਾ, ਪੈਸਾ ਵੀ ਖਰਚ ਹੋਣਾ। ਜੇ ਆਪਾਂ ਇਹ ਕਰ ਗਏ ਤੇ ਦੇਖਾ ਇਸੇ ਤਰ੍ਹਾਂ ਅੱਗੇ ਤੋਂ ਅੱਗੇ ਜਿਹੜਾ ਕੋਈ ਸਾਡੇ ਵੱਲ ਦੇਖ ਕੇ ਹੋਰ ਕਰੂ, ਕੋਈ ਦੂਜਾ, ਕੋਈ ਤੀਜਾ, ਇਸ ਤਰ੍ਹਾਂ ਕਰੂ। ਕੰਟਰੋਲ ਤੋਂ ਬਿਨਾਂ ਕੋਈ ਵੀ ਚੀਜ਼ ਜਿਹੜੀ ਆ, ਆਪਾਂ ਗੱਡੀ ਚਲਾਉਂਦੇ ਹਾਂ, ਘਰ 'ਚ ਬੈਠੇ ਹਾਂ, ਤੁਰੇ ਜਾਂਦੇ, ਜਦੋਂ ਅਨਕੰਟਰੋਲ ਹੋ ਜਾਂਦੇ ਹਾਂ ਅਸੀਂ ਆਪਣੇ ਆਪ ਹੀ ਡਿੱਗ ਪੈਂਦੇ ਹਾਂ। ਕੰਟਰੋਲ ਤੋਂ ਬਿਨਾਂ ਕੋਈ ਚੀਜ਼ ਤੁਹਾਡੀ ਨਹੀਂ ਹੁੰਦੀ। ਜਿਹੜੀ ਚੀਜ਼ ਤੁਹਾਡੇ, ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰਨੀ ਆ, ਨਾਦਰ ਸ਼ਾਹ ਪਹਿਲੀ ਵਾਰ ਕਿਤੇ ਹਾਥੀ 'ਤੇ ਬੈਠਾ ਅਤੇ ਜਿਹੜਾ ਮਹਾਵਤ ਸੀ ਉਹ ਸੱਯਦ ਹੁੰਦੇ ਸਨ ਉਹਨਾਂ ਦੇ ਮਾਵਤ, ਉਹਨੂੰ ਕਹਿੰਦਾ ਵੀ ਇਹਨੂੰ ਲਗਾਮ ਪੈਂਦੀ। ਹੁਣ ਉਹ ਇੱਕ ਰਾਜਨੀਤਿਕ ਬੰਦਾ ਵੀ ਆਪਣੇ ਹਿਸਾਬ ਨਾਲ, ਹਾਲਾਂਕਿ ਉਹਨੂੰ ਐਸੀ ਗੱਲ ਨਹੀਂ ਪਰ ਪਤਾ ਨਹੀਂ, ਉਹਨੂੰ ਕਹਿੰਦਾ, ਉਹ ਕਹਿੰਦਾ ਜੀ ਜਨਾਬ ਤੁਸੀਂ ਬੈਠੋ, ਇਹਨੂੰ ਤੋਰਨਾ ਉਹ ਆਪਾਂ ਤੋਰ ਦਿਆਂਗੇ, ਬਿਠਾਉਣਾ ਉਹ ਤਾਂ ਬਿਠਾ ਦਿਆਂਗੇ, ਅਤੇ ਜੇ ਜਿਸ ਤਰ੍ਹਾਂ ਤੁਸੀਂ ਕਹੋਗੇ ਜੀ ਉਤਰਨਾ ਚਾਹੋ ਤਾਂ ਮੈਂ ਰੋਕ ਲਊਂ, ਬਿਠਾ ਦੂੰ, ਤੁਸੀਂ ਉਤਰ ਜਾਓ। ਉਹ ਆਂਦਾ ਇਹਨੂੰ ਬਿਠਾ, ਉਹਨੇ ਬਿਠਾਇਆ ਅਤੇ ਉਹਨੇ ਹੌਦੇ ਤੋਂ ਛਾਲ ਮਾਰੀ ਥੱਲੇ ਉਤਰ ਗਿਆ। ਉਹਨੂੰ ਲੱਗਿਆ ਵੀ ਮੈਂ ਕੁਝ ਗਲਤ ਕਹਿ ਬੈਠਾ। ਉਹ ਕਹਿੰਦੇ ਜੀ ਤੁਸੀਂ ਗੁਸਤਾਖੀ ਮਾਫ, ਮੇਰੇ ਕੋਲੋਂ ਕੋਈ ਗਲਤੀ ਹੋਈ? ਉਹ ਕਹਿੰਦਾ ਵੀ ਨਹੀਂ, ਤੇਰੇ ਕੋਲੋਂ ਗਲਤੀ ਨਹੀਂ ਹੋਈ। ਦਰਅਸਲ ਮੈਂ ਆਪਣੀ ਜ਼ਿੰਦਗੀ 'ਚ ਇਹ ਸਿੱਖਿਆ ਵੀ ਜਿਹੜੀ ਚੀਜ਼ ਦੀ ਲਗਾਮ ਮੇਰੇ ਹੱਥ 'ਚ ਨਾ ਹੋਵੇ ਮੈਂ ਉੱਤੇ ਯਕੀਨ ਨਹੀਂ ਕਰਦਾ। ਰਾਜਨੀਤੀ ਇਹ ਕਹਿੰਦੀ ਆ ਵੀ ਜਿਹੜੀ ਚੀਜ਼ ਦੀ ਲਗਾਮ ਮੇਰੇ ਹੱਥ 'ਚ ਨਹੀਂ, ਨੀਤੀ ਇਹ ਕਿ ਮੈਂ ਉਹਦੇ 'ਤੇ ਯਕੀਨ ਨਹੀਂ ਕਰਦਾ। ਕਿਵੇਂ ਯਕੀਨ ਕਰਾਂ? ਲਾਹੌਰ, ਖਿਮਾ ਕਰਨਾ, ਦਿੱਲੀ ਦੇ ਲਾਲ ਕਿਲ੍ਹੇ 'ਚ ਉਹਨੂੰ ਤੇਹ ਲੱਗੀ ਸੀ, ਉਹਨੇ ਨਾਲ ਦੇ ਨੂੰ ਆਖਿਆ ਮੈਨੂੰ ਤੇਹ ਲੱਗੀ ਆ। ਉਹ ਸੇਵਾਦਾਰ ਨਫ਼ਰ ਜਿਹੜੇ ਸੀ ਉਹ ਸ਼ਰਬਤ ਲੈਣ ਚਲੇ ਗਏ, ਉਹਨੇ ਸਿਰ ਦਾ ਟੋਪ ਲਾਇਆ, ਹੌਜ 'ਚੋਂ ਪਾਣੀ ਦਾ ਭਰਿਆ ਅਤੇ ਪੀ ਲਿਆ। ਉਹਨਾਂ ਨੂੰ ਬੜਾ ਚੰਬਾ ਲੱਗਿਆ, ਉਹ ਕਹਿਣ ਲੱਗੇ ਜਨਾਬ ਤੁਹਾਡੇ ਲਈ ਸ਼ਰਬਤ ਆ ਰਿਹਾ ਸੀ। ਉਹ ਕਹਿੰਦਾ ਜੇ ਮੈਂ ਵੇਟ ਕਰਦਾ ਰਹਿੰਦਾ ਨਾ ਅਤੇ ਕਾਬਲ ਤੋਂ ਦਿੱਲੀ ਤੱਕ ਦਾ ਸਫ਼ਰ ਨਾਦਰ ਨਾ ਤੈਅ ਕਰਦਾ। ਮੈਨੂੰ ਸਮੇਂ ਦੀ ਕੀਮਤ ਦਾ ਪਤਾ, ਸਮਾਂ ਵਿਹਾਰ ਰਿਹਾ। ਇਹ ਦੋ ਗੱਲਾਂ ਮੈਂ ਤੁਹਾਨੂੰ ਇਸ ਕਰਕੇ ਕਹੀਆਂ ਨੇ ਕਿ ਲਗਾਮ ਤੋਂ ਬਿਨਾਂ ਕੱਖ ਨਹੀਂ ਹੁੰਦਾ ਕੋਈ। ਜਿਨ੍ਹਾਂ ਰਵਾਉਣਾ ਹੋਵੇ ਉਹਨਾਂ ਨੂੰ ਰੋਣੇ ਸੁਣਨ ਦੀ ਆਦਤ ਨਹੀਂ ਹੁੰਦੀ। ਔਰ ਦੂਸਰੀ ਚੀਜ਼, ਇਹ ਜਿਹੜਾ ਸਮਾਂ ਵਾ, ਇੱਡੇ ਵੱਡੇ ਵੱਡੇ ਸਾਡੇ ਕੋਲ ਵਿਦਵਾਨ ਬੈਠੇ ਆ, ਮੈਂ ਤਾਂ ਹੈਰਾਨ ਹੁੰਦਾ ਸਤਪਾਲ ਸਿੰਘ ਪੁਰੇਵਾਲ ਨੂੰ ਅਤੇ ਸਰਦਾਰ ਸਰਬਜੀਤ ਸਿੰਘ ਨੂੰ। ਮੈਂ ਇਹਨਾਂ ਦੀ ਮਿਹਨਤ ਆ ਕਿ ਸਰਦਾਰ ਸਰਬਜੀਤ ਸਿੰਘ ਹੋਣਾਂ ਨੂੰ ਉਹਨਾਂ ਕੋਲੋਂ ਕੁਝ ਸਿੱਖ ਲਿਆ। ਮੈਨੂੰ ਚੇਤਾ 2012 'ਚ ਮੈਂ ਸਰਦਾਰਪਾਲ ਸਿੰਘ ਹੋਣਾਂ ਦੇ ਘਰ ਹੀ 5 ਘੰਟੇ ਇਹਨਾਂ ਦਾ ਸਿਰ ਖਾਧਾ ਸੀ। ਮੈਨੂੰ ਇਹਨਾਂ ਪੁੱਛਿਆ ਕਿੰਨਾ ਸਮਝ ਆ, ਮੈਂ ਕਿਹਾ ਜੀ 15 ਮਿੰਟ। ਇਹ ਹੱਸ ਕੇ ਮੈਨੂੰ ਕਹਿੰਦੇ ਸ਼ੁਕਰ ਆ ਤੈਨੂੰ 15 ਮਿੰਟਾਂ ਦਾ ਤਾਂ ਆਇਆ, ਉਹਨਾਂ ਨੂੰ ਤਾਂ 15 ਮਿੰਟਾਂ ਦਾ ਵੀ ਨਹੀਂ ਆਇਆ। ਤੋ ਗੱਲ ਕੇਵਲ ਇਹ ਆ ਕਿ ਹੁਣ ਇਸ ਗੱਲ ਦਾ ਜਿੰਨੀ ਮਿਹਨਤ ਇਹਨਾਂ ਨੇ ਕੀਤੀ ਆ ਉਹਨੂੰ ਸਾਂਭਣ ਦਾ ਸਾਡੇ ਕੋਲ ਕੀ ਤਰੀਕਾ ਹੈ।
ਅਸੀਂ ਪ੍ਰੋਫੈਸਰ ਸਾਹਿਬ ਸਿੰਘ ਦੀ ਗੱਲ ਕਰ ਰਹੇ ਕਰਮ ਸਿੰਘ ਸਟੋਰੀਆਂ ਦੇ ਭਰੇ ਭਰਾਏ ਟਰੰਕ ਜਿਹੜੇ ਸੀ ਉਹਨੂੰ ਸਿਉਂਕ ਖਾ ਗਈ ਕਿਸੇ ਸਾਂਭੇ ਨੇ। ਤੋ ਉਹਨਾਂ ਚੀਜ਼ਾਂ ਨੂੰ ਸਾਂਭ ਕੇ ਰੱਖਣਾ ਹੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜਿਹੜਾ ਵਾ ਆਪਾਂ ਸਾਰੇ ਰਲ ਕੇ ਵੀ ਇੱਕ ਸਕਾਲਰ ਪੈਦਾ ਨਹੀਂ ਕਰ ਸਕਦੇ, ਉਹਦੀ ਖੋਜ ਨੂੰ ਸਾਂਭ ਕੇ ਉਹਦੇ 'ਤੇ ਅੱਗੇ ਸਟੱਡੀ ਕਰਨ ਵਾਸਤੇ ਕੋਈ ਇੰਸਟੀਚਿਊਟ ਜਿਹੜੇ ਨੇ ਕੋਈ ਇਸ ਤਰ੍ਹਾਂ ਦੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਸਾਨੂੰ ਹੋਂਦ 'ਚ ਲਿਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਹੁਣ ਸਵੇਰ ਦਾ ਪਤੀਲਾ ਤਪਾ ਰਿਹਾ ਸੀ ਤਾਂ ਮੈਨੂੰ ਬਿਨਾਂ ਪੋਣੇ ਤੋਂ ਕਹਿੰਦੇ ਵੀ ਗਾਹ ਦੇ। ਚਲੋ ਆਪਾਂ ਕੋਸ਼ਿਸ਼ ਕੀਤੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।